हाँ जी, सत श्री अकाल दोस्तों। यूट्यूब चैनल पंजाब वैदर टीवी ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਆਪਾਂ ਗੱਲ ਕਰਦੇ ਹਾਂ 25 ਅਤੇ 26 ਮਾਰਚ 2020 ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ ਵੀ ਇਹਨਾਂ ਦੋ ਦਿਨਾਂ ਵਿੱਚ ਪੰਜਾਬ ਵਿੱਚ ਜਿਹੜਾ ਮੌਸਮ ਦਾ ਮਿਜਾਜ ਵਿਗੜਿਆ ਹੋਇਆ ਕਿਹੜੇ ਇਲਾਕਿਆਂ ਵਿੱਚ ਹਲਕੀ ਤੋਂ ਦਰਮਿਆਨੀ ਬੱਦਲਬਾਈ ਅਤੇ ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਅਸਾਰ ਬਣ ਰਹੇ ਹਨ, ਉਸ ਬਾਰੇ ਤੁਹਾਨੂੰ ਤਾਜ਼ਾ ਜਾਣਕਾਰੀ ਇਸ ਵੀਡੀਓ ਵਿੱਚ ਦਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਨਿੱਕੀ ਜਿਹੀ ਬੇਨਤੀ ਹੈ ਵੀ ਜਿਹੜੇ ਵੀਰਾਂ ਭੈਣਾਂ ਨੇ ਹਜੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦੱਬ ਕੇ ਜਲਦੀ ਨਾਲ ਆਪਣਾ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਜੇ ਗੱਲ ਕਰੀਏ ਹੁਣ ਆਪਾਂ 25 ਮਾਰਚ ਦੇ ਮੌਸਮ ਦੀ, ਜਾਣੀ ਕਿ ਅੱਜ ਦੇ ਮੌਸਮ ਦੀ, ਅੱਜ ਆਪਾਂ ਨੂੰ ਜਲਾਲਾਬਾਦ, ਮੁਕਤਸਰ ਸਾਹਿਬ, ਇਹ ਜਿਹੜੇ ਇਲਾਕੇ ਹੋਣਗੇ, ਮਲੋਟ ਹੋ ਗਿਆ, ਸ਼੍ਰੀ ਗੰਗਾ ਨਗਰ, ਅਬੋਹਰ, ਮੰਡੀ ਡੱਬ ਵਾਲੀ, ਇੱਥੇ ਹਲਕੇ ਰੂਪ ਵਿੱਚ ਬਰਸਾਤੀ ਕਾਰਵਾਈਆਂ ਸ਼ਾਮ ਤੋਂ ਬਾਅਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਹਨ। ਅਤੇ ਜਿਹੜੇ ਇਲਾਕਿਆਂ ਵਿੱਚ ਬੱਦਲਬਾਈ ਛਾਈ ਰਹੇਗੀ ਸੁਬਾਹ ਤੋਂ, ਉਹ ਇਲਾਕੇ ਹਨ ਮੋਗਾ, ਲੁਧਿਆਣਾ, ਗੁਰਦਾਸਪੁਰ, ਅੰਮ੍ਰਿਤਸਰ। ਇੱਥੇ ਆਪਾਂ ਨੂੰ ਹਲਕੇ ਰੂਪ ਵਿੱਚ ਬੱਦਲ ਕਾਰਵਾਈਆਂ ਦਿਖਾਈ ਦੇ ਸਕਦੀਆਂ ਹਨ। ਇੱਕ ਦੋ ਸਥਾਨਾਂ ਵਿੱਚ ਛਿੱਟੇਦਾਰ ਬੂੰਦਾਬਾਂਦੀ ਹੋ ਸਕਦੀ ਹੈ। ਅਤੇ ਉਸ ਤੋਂ ਇਲਾਵਾ ਹੁਣ ਜੇ ਆਪਾਂ 26 ਮਾਰਚ ਦੀ ਗੱਲ ਕਰੀਏ, 26 ਤਰੀਕ ਨੂੰ ਆਪਾਂ ਨੂੰ ਸਾਰੇ ਪੰਜਾਬ ਵਿੱਚ ਲਗਭਗ 70 ਤੋਂ 80% ਏਰੀਆ ਵਿੱਚ ਹਲਕੇ ਤੋਂ ਲੈ ਕੇ ਦਰਮਿਆਨੇ ਰੂਪ ਵਿੱਚ ਬੱਦਲਬਾਈ ਦਿਖਾਈ ਦੇਵੇਗੀ। ਪਰ ਜਿਹੜੇ ਇਲਾਕਿਆਂ ਵਿੱਚ ਮੀਂਹ ਦੇ ਅਸਾਰ ਬਣ ਰਹੇ ਹਨ ਉਹ ਇਲਾਕੇ ਹਨ ਬਠਿੰਡਾ, ਫਾਜ਼ਿਲਕਾ, ਜੈਤੋ, ਲੁਧਿਆਣਾ, ਮਲੇਰਕੋਟਲਾ ਦਾ ਏਰੀਆ ਹੋ ਗਿਆ, ਪਟਿਆਲਾ, ਚੰਡੀਗੜ੍ਹ ਹੋ ਗਿਆ, ਸੰਗਰੂਰ, ਮੋਗਾ, ਜਲੰਧਰ, ਅੰਮ੍ਰਿਤਸਰ, ਮਾਨਸਾ। ਇੱਥੇ ਆਪਾਂ ਨੂੰ ਹਲਕੇ ਰੂਪ ਵਿੱਚ ਬਰਸਾਤੀ ਕਾਰਵਾਈਆਂ ਦੇਖਣ ਨੂੰ ਇੱਕ ਦੋ ਸਥਾਨਾਂ ਵਿੱਚ ਮਿਲ ਸਕਦੀਆਂ ਹਨ। ਅਤੇ ਤੇਜ਼ ਹਵਾਵਾਂ 15 ਤੋਂ ਲੈ ਕੇ 20 ਕਿਲੋਮੀਟਰ ਪੱਛਮੀ ਹਵਾਵਾਂ ਚੱਲਦੀਆਂ ਦਿਖਾਈ ਦੇਣਗੀਆਂ 26 ਤਰੀਕ ਨੂੰ। 25 ਤਰੀਕ ਨੂੰ ਥੋੜ੍ਹਾ ਜਿਹਾ ਹਵਾਵਾਂ ਦੀ ਰਫ਼ਤਾਰ ਡਾਊਨ ਰਹੇਗੀ, 7 ਤੋਂ 8 ਤੋਂ ਲੈ ਕੇ 15 ਤੱਕ। ਇਹ ਸੀ ਮੌਸਮ ਦੀ ਜਾਣਕਾਰੀ 25 ਅਤੇ 26 ਮਾਰਚ। ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਹਰ ਪੰਜਾਬ ਵਾਸੀ ਕਿਸਾਨ ਨੂੰ ਆਪਣੀ ਇਹ ਜਾਣਕਾਰੀ ਤਾਜ਼ਾ ਅਪਡੇਟ ਮੌਸਮ ਸੰਬੰਧੀ ਮਿਲ ਸਕੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।